सारे दर्शकों नूं मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच, मैं तुहाडी होस्ट आशमिता। सारिआं नूं इस लाइव प्रोग्राम दे विच स्वागत करदे आं। आई हैव लॉट्स ऑफ अपडेट्स। इस वीकेंड तो काफ़ी खबरां लै के तुहाडे नाल हाजिर होए हां, ते जरूर मैं चाहवांगी कि इस लाइव प्रोग्राम दे विच तुसीं वी साडे नाल जुड़ो, कॉल करके आप दे ओपिनियंस, आप दे विचार अज दे मुद्दे ते जरूर साडे नाल शेयर करो। इट्स गोना बी अ वेरी इंटरेस्टिंग प्रोग्राम। इस वीकेंड प्राइम मिनिस्टर नरेंद्र मोदी यूएस विजिट लई पहुंचे सी नॉर्थ ईस्ट दे विच। उन्हां दी जो विजिट सीगी उन्होंने दो प्राइमरी लोकेशनस विच लैके आए, न्यूयॉर्क सिटी for the UN General Assembly and Washington DC for a special meeting with President Biden. White House de vich unna nu sadya taaki President Biden de naal one on one unna di meeting hoye, Kamala Harris Vice President de naal unna di meeting hoye. And most importantly, जो एक military alliance हैगी the Quad, Southeast Asia de vich US, India, Japan and Australia मुल्कां दी जोड़ी, उन लीडर्स दी पहली फेस टू फेस मीटिंग लई प्राइम मिनिस्टर नरेंद्र मोदी पहुंचे सी इत्थे। सो आई हैव लॉट्स ऑफ अपडेट्स बिकॉज साडी टीम वाशिंगटन डीसी एंड न्यूयॉर्क सिटी दे विच कवरेज लई पहुंची। मैनू बहुत मैं कहांगी खुशी महसूस होंदी है, कहिंदे कि मैनू भी मौका मिलिया वाशिंगटन डीसी दे विच किस तरह प्राइम मिनिस्टर नरेंद्र मोदी दा स्वागत होया, उहदी कवरेज लई असीं गए सी। सो फ्राइडे तां तुसीं देखिया सी किस तरह दे वख वख नज़ारे वाशिंगटन डीसी दे विच वेखण नूं मिले सी। मैं अज थोड़ा जिहा रीकैप उहदा करना चाहुंदी तुहाडे नाल, ते डिस्कशन करना चाहुंदी, तुहाडे तों सुनना चाहुंदी हाँ कि खास करके अगर तुसीं इंडियन मीडिया नूं वेखदे हो या इत्थे दे मीडिया नूं फॉलो करदे हो, तुसीं किस तरह दी रिसेप्शन वेखी प्राइम मिनिस्टर मोदी लई। बिकॉज ऑफकोर्स अज की डेट के दुख भी होंदा है कहिंदे हुए कि कभी कभार न्यूज़ तो पत्रकार जो न्यूज़ दिंदे है जिन्हें वो ऑब्जेक्टिव होने चाहिए है वह नहीं सानू सुनने मिलता। ओपीनियन तो न्यूज़ के अज की डेट के फर्क बहुत ब्लर जहा हो गया है। बट वंस अगैन साडा इत्थे ऑब्जेक्टिव होंदा है कि तुहानू हर एक पक्ष की गल दसी जाए ऑब्जेक्टिव तरीके दे नाल। सो I want to start this program with once again Prime Minister Modi di jo entrance hui Washington DC de vich te kis tarah unna da swagat kita gaya unna vallon jo Prime Minister Modi nu support karde hai. Eh videos tusi vekh sakde ho, eh Washington DC de vich jo US Air Force base hega othe Prime Minister Modi da jado प्लेन लैंड किया उहदी कुछ फुटेज साडे नाल हैगी, मैं तुहाडे नाल शेयर करना चाहुंदी हाँ। तुसीं वेख सकदे हो किस तरह मोदी साहब नूं निघे स्वागत दे नाल उहनां दे सपोर्टर्स ने वेलकम किया वाशिंगटन डीसी दे विच। Happy birthday to you. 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 Happy birthday to you.
ਇਹ ਤੁਸੀਂ ਹੁਣੇ ਵੇਖੀ ਹੈ ਫੁਟੇਜ ਕਰਟਸੀ ਆਫ ਸਿਰਮੁਖ ਸਿੰਘ ਮਾਨਕੂ ਜੀ ਜੋ ਕਿ ਡੀਸੀ ਤੋਂ ਲਗਾਤਾਰ ਸਾਡੇ ਨਾਲ ਰਿਪੋਰਟਿੰਗ ਸ਼ੇਅਰ ਕਰਦੇ ਰਹਿੰਦੇ ਆ ਅਤੇ ਉੱਥੇ ਦੇ ਨਜ਼ਾਰੇ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਇੱਥੇ ਪਹੁੰਚੇ ਵਾਸ਼ਿੰਗਟਨ ਡੀਸੀ ਦੇ ਵਿੱਚ ਜਦੋਂ ਉਹਨਾਂ ਦਾ ਪਲੇਨ ਲੈਂਡ ਕੀਤਾ ਕਿਸ ਤਰ੍ਹਾਂ ਉਹਨਾਂ ਦੇ ਸਪੋਰਟਰਸ ਨੇ ਉਹਨਾਂ ਨੂੰ ਸਵਾਗਤ ਕੀਤਾ ਦ ਰੀਜ਼ਨ ਆਈ ਵਾਂਟਡ ਟੂ ਸ਼ੋਅ ਯੂ ਦਿਸ ਇਹ ਫੁਟੇਜ ਮੈਂ ਤੁਹਾਨੂੰ ਇਸ ਕਰਕੇ ਦਿਖਾਉਣਾ ਚਾਹੁੰਦੀ ਸੀ ਬਿਕੋਜ਼ ਵਾਂਸ ਅਗੇਨ ਇੱਕ ਅੰਗਰੇਜ਼ੀ ਦੇ ਵਿੱਚ ਫਰੇਜ਼ ਹੈਗਾ ਕਾਲਡ ਅ ਫੀਡਬੈਕ ਲੂਪ ਕਿ ਯੂ ਨੋ ਲੋਕ ਉਹੀ ਸੁਣਦੇ ਹੈ ਜੋ ਉਹ ਸੁਣਨਾ ਚਾਹੁੰਦੇ ਹੈ ਯੂ ਨੋ ਤੁਸੀਂ ਸਿਰਫ ਉਹੀ ਚੀਜ਼ਾਂ ਵੇਖਦੇ ਹੋ ਜੋ ਤੁਹਾਡੇ ਬਿਲੀਫਸ ਨੂੰ ਹੋਰ ਵੀ ਸਟਰੈਂਥਨ ਕਰਦੇ ਹੈ ਹੋਰ ਮਜ਼ਬੂਤ ਕਰਦੇ ਹੈ ਜੋ ਤੁਹਾਡੀ ਆਲਰੇਡੀ ਓਪੀਨੀਅਨ ਹੁੰਦੇ ਹੈ ਰਾਈਟ ਸੋ ਇਸ ਚੀਜ਼ ਦੇ ਨਾਲ ਇੱਕ ਵਧੀਆ ਡਾਇਲੋਗ ਅਤੇ ਇੱਕ ਡਾਇਵਰਸ ਅੰਡਰਸਟੈਂਡਿੰਗ ਨਹੀਂ ਰਹਿ ਜਾਂਦੀ ਰਾਈਟ ਸੋ ਆਈ ਸ਼ੋਅ ਯੂ ਦਿਸ ਵੀਡੀਓ ਬਿਕੋਜ਼ ਕਾਫੀ ਇੰਡੀਅਨ ਮੀਡੀਆ ਰਿਪੋਰਟ ਕਰ ਰਿਹਾ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਬਹੁਤ ਪਿਆਰ ਅਤੇ ਸਤਿਕਾਰ ਦੇ ਨਾਲ ਇੱਥੇ ਸਵਾਗਤ ਕੀਤਾ ਗਿਆ ਦੈਟ ਉਹਨਾਂ ਦੇ ਸਪੋਰਟਰਸ ਨੇ ਉਹਨਾਂ ਨੂੰ ਇੱਥੇ ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਜਜ਼ਬੇ ਦੇ ਨਾਲ ਵੈਲਕਮ ਕੀਤਾ ਐਂਡ ਇਹ ਜੋ ਸਾਡੇ ਕੋਲ ਫੁਟੇਜ ਹੈਗੀ ਇਹ ਸਾਨੂੰ ਇਹ ਦਿਖਾਉਂਦੀ ਹੈ ਇਹ ਵੱਖਰੀ ਗੱਲ ਹੈ ਕਿ ਸਪੋਰਟਰਸ ਕਿਸ ਤਰ੍ਹਾਂ ਪਹੁੰਚੇ ਉੱਥੇ ਕਿਹਨਾਂ ਨੇ ਇਹਨਾਂ ਨੂੰ ਸੱਦਿਆ ਸੀ ਕੀ ਉਹ ਪ੍ਰੋਸੈਸ ਸੀਗਾ ਕਿ ਇਹ ਏਅਰਫੋਰਸ ਬੇਸ 'ਤੇ US ਏਅਰਫੋਰਸ ਬੇਸ 'ਤੇ ਪਹੁੰਚ ਕੇ ਇੰਨੀ ਨਜ਼ਦੀਕੀ ਦੇ ਨਾਲ ਪ੍ਰਾਈਮ ਮਿਨਿਸਟਰ ਮੋਦੀ ਨੂੰ ਵੈਲਕਮ ਕਰ ਸਕੇ ਬਿਕੋਜ਼ ਵਾਂਸ ਅਗੇਨ ਇੱਥੇ ਇੱਕ ਨੈਸ਼ਨਲ ਸਿਕਿਉਰਿਟੀ ਦਾ ਵੀ ਸਵਾਲ ਉੱਠਦਾ ਹੈ ਨੋਰਮਲੀ ਇੱਦਾਂ ਦੀ ਪ੍ਰੋਕਸੀਮਿਟੀ ਇੱਦਾਂ ਦੀ ਨਜ਼ਦੀਕੀ ਨਹੀਂ ਵੇਖਣ ਨੂੰ ਮਿਲਦੀ ਜਦੋਂ ਕੋਈ ਇੰਟਰਨੈਸ਼ਨਲ ਡਿਗਨਿਟਰੀ ਆਉਂਦਾ ਹੈ ਬਟ ਦਿਸ ਵਾਜ਼ ਅ ਵੈਰੀ ਇੰਟਰਸਟਿੰਗ ਵੈਲਕਮ ਐਂਡ ਵਾਂਸ ਅਗੇਨ ਯੂ ਕੈਨ ਸੀ ਕਿ ਯੂ ਨੋ ਕਿੰਨੇ ਜੋਸ਼ ਦੇ ਨਾਲ ਇਹ ਸਾਰੇ ਸਪੋਰਟਰਸ ਏਅਰਫੋਰਸ ਬੇਸ 'ਤੇ ਪਹੁੰਚੇ ਵਾਂਸ ਅਗੇਨ ਯੂ ਨੋ ਮੈਂ ਆਪ ਇਸ ਵੀਕਐਂਡ ਸਾਰੀ ਹੈਡਲਾਈਨਸ ਪੜ੍ਹ ਰਹੀ ਸੀ ਇਸ ਪ੍ਰੋਗਰਾਮ ਲਈ ਵੀ ਤਿਆਰੀ ਕਰ ਰਹੀ ਸੀ ਐਂਡ ਵੱਖ ਵੱਖ ਆਫਕੋਰਸ ਇਹੋ ਜਿਹਾ ਮੀਡੀਆ ਜੋ ਯੂਜੂਅਲੀ ਨੈਸ਼ਨਲ ਇੰਡੀਅਨ ਮੀਡੀਆ ਸਾਨੂੰ ਪਤਾ ਹੈ ਕਿ ਉਹ ਕਿਸ ਪਾਸੇ ਦੀ ਗੱਲ ਕਰਦੇ ਉਹਨਾਂ ਦੇ ਵਿੱਚ ਇਹ ਚੀਜ਼ ਡੈਫੀਨੇਟਲੀ ਵੇਖਣ ਨੂੰ ਮਿਲੀ ਕਿ ਹਾਂਜੀ ਪ੍ਰਾਈਮ ਮਿਨਿਸਟਰ ਮੋਦੀ ਦਾ ਇਸ ਤਰ੍ਹਾਂ ਦਾ ਸਵਾਗਤ ਹੋਇਆ ਸੋ ਯੂ ਕੈਨ ਸੀ ਕਿ ਉਹਨਾਂ ਨੇ ਕਿਸ ਚੀਜ਼ ਦੇ ਬਲਬੂਤੇ 'ਤੇ ਉਹ ਰਿਪੋਰਟਿੰਗ ਕੀਤੀ ਬਟ ਕਹਾਣੀ ਇੱਥੇ ਨਹੀਂ ਖਤਮ ਹੁੰਦੀ ਇਹ ਤਾਂ ਸਿਰਫ ਇੱਕ ਪਹਿਲੂ ਹੈਗਾ ਮੈਂ ਤੁਹਾਨੂੰ ਹੁਣ ਦੂਜੇ ਦੋ ਤਿੰਨ ਹੋਰ ਇਸ ਹੀ ਸਟੋਰੀ ਦੇ ਵੱਖ ਵੱਖ ਪਹਿਲੂ ਦਿਖਾਉਣਾ ਚਾਹੁੰਦੀ ਹਾਂ ਐਂਡ ਯੂ ਨੋ ਵਾਂਸ ਅਗੇਨ ਆਈ ਵਾਂਟ ਟੂ ਹੀਅਰ ਫਰੋਮ ਯੂ ਅਗਰ ਤੁਹਾਡਾ ਕੋਈ ਐਕਸਪੀਰੀਅੰਸ ਅਗਰ ਤੁਸੀਂ ਇੱਥੇ ਨਿਊਯਾਰਕ ਜਾਂ ਵਾਸ਼ਿੰਗਟਨ ਡੀਸੀ ਦੇ ਵਿੱਚ ਮੌਜੂਦ ਸੀਗੇ ਜ਼ਰੂਰ ਕਾਲ ਕਰਕੇ ਆਪ ਦਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰੋ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ ਵਿਊਅਰਸ ਨੂੰ ਮੈਂ ਇੱਕ ਵਾਰੀ ਫਿਰ ਬੇਨਤੀ ਕਰਦੀ ਹਾਂ ਤੁਹਾਡੀ ਕਾਲਸ ਜ਼ਰੂਰ ਚੁੱਕਾਂਗੇ ਪਲੀਜ਼ ਹੋਲਡ ਰੱਖਿਓ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਲਾਈਵ ਤੁਹਾਡੇ ਨਾਲ ਜੁੜਿਆ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਕਿ ਜਿੱਥੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਇਸ ਵੀਕਐਂਡ USA ਦੇ ਵਿੱਚ ਵਿਜ਼ਿਟ ਸੀਗੀ ਤੁਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਿਆ ਤੁਹਾਨੂੰ ਕੀ ਸੁਣਨ ਨੂੰ ਮਿਲਿਆ ਇਸ ਵਿਜ਼ਿਟ ਨੂੰ ਲੈ ਕੇ ਇੱਕ ਪਾਸੇ ਕੁਝ ਇੰਡੀਅਨ ਮੀਡੀਆ ਇਸ ਵਿਜ਼ਿਟ ਨੂੰ ਇਸ ਤਰ੍ਹਾਂ ਰਿਪੋਰਟ ਕਰ ਰਿਹਾ ਕਿ ਮੋਦੀ ਜੀ ਲਈ ਤਾਂ ਫੁੱਲਾਂ ਦੀ ਬਰਸਾਤ ਹੋ ਰਹੀ ਸੀ ਪਿਆਰ ਦੇ ਨਾਲ ਨਿੱਘੇ ਸਵਾਗਤ ਦੇ ਨਾਲ ਉਹਨਾਂ ਦੇ ਸਪੋਰਟਰਸ ਨੇ ਉਹਨਾਂ ਨੂੰ ਇੱਥੇ ਵੈਲਕਮ ਕੀਤਾ ਜੋਸ਼ ਦੇ ਨਾਲ ਬਹੁਤ ਹੀ ਰੌਲੇ ਰੱਪੇ ਦੇ ਨਾਲ ਉਹਨਾਂ ਨੂੰ ਇੱਥੇ ਸਵਾਗਤ ਕੀਤਾ ਅਤੇ ਕੁਛ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ ਜੋ ਯੈਸ ਇਸ ਚੀਜ਼ ਨੂੰ ਕਿਤੇ ਨਾ ਕਿਤੇ ਹੱਦ ਤੱਕ ਦਿਖਾਉਂਦੀ ਹੈ ਆਫਕੋਰਸ ਇਹਦੇ ਵਿੱਚ ਸਵਾਲ ਵੀ ਬਹੁਤ ਉੱਠਦੇ ਹੈ ਬਟ ਸਭ ਤੋਂ ਵੱਡਾ ਇਹਦੇ ਵਿੱਚ ਇਹੀ ਮੈਂ ਕਹਾਂਗੀ ਇਹ ਸਵਾਲ ਉੱਠਦਾ ਹੈ ਕਿ ਅਗਰ ਇੱਕ ਸਾਈਡ ਇਸ ਤਰ੍ਹਾਂ ਪ੍ਰਾਈਮ ਮਿਨਿਸਟਰ ਮੋਦੀ ਨੂੰ ਸਵਾਗਤ ਕਰੀ ਸੀ ਦੂਜੀ ਸਾਈਡ ਕਿਸ ਤਰ੍ਹਾਂ ਉਹਨਾਂ ਦਾ ਸਵਾਗਤ ਕਰੀ ਸੀ ਕੁਛ ਚੀਜ਼ਾਂ ਤੁਸੀਂ ਫਰਾਈਡੇ ਦੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਦੇਖੀਆਂ ਹੋਣੀਆਂ ਵਾਸ਼ਿੰਗਟਨ ਡੀਸੀ ਦੇ ਵਿੱਚ NRI ਫਾਰ ਫਾਰਮਰਸ ਸੰਸਥਾ ਵੱਲੋਂ ਕਰਾਈ ਗਈ ਇੱਕ ਪ੍ਰੋਟੈਸਟ ਪ੍ਰਾਈਮ ਮਿਨਿਸਟਰ ਮੋਦੀ ਦੇ ਇੱਥੇ ਦੀ ਵਿਜ਼ਿਟ ਦੇ ਖਿਲਾਫ ਅਤੇ ਉਹਨਾਂ ਦੀ ਜੋ ਸਰਕਾਰ ਦਾ ਵਰਤਾਵ ਰਿਹਾ ਕਿਸਾਨਾਂ ਦੇ ਨਾਲ ਹਾਲੇ ਤੱਕ 10 ਮਹੀਨੇ ਹੋ ਚੱਲੇ ਹੈ ਉਸ ਚੀਜ਼ ਨੂੰ ਲੈ ਕੇ ਇੱਕ ਮੋਰਚਾ ਰੱਖਿਆ ਗਿਆ ਇੱਕ ਪ੍ਰੋਟੈਸਟ ਰੱਖੀ ਗਈ ਉਹਦੇ ਬਾਰੇ ਵੀ ਥੋੜ੍ਹੀ ਜਿਹੀ ਗੱਲ ਕਰਾਂਗੇ ਬਟ I want to mention a couple of things. Aaj September 27th India de vich you know aaj ta sada din itthe sham pe gayi hai te India agle din di sveer ho gayi hai but aaj Monday de din India de vich Bharat band rakhya gaya nation wide protest rakhi gayi kisana de haq layi eh dikhan layi ke jo India de kisan han oh na kisi jaat paat kisi ek dharm de naal jude hoye hai oh pure country main kahungi pure
दुनिया का ख्याल रख रहे आप दे कम दे नाल आप दे खेतीबाड़ी दे नाल ते जो उन्हां दी सरकार है हले तक उन्हां दी मंगां ते नहीं एक्ट कर रही। भारत बंद अज रखा गया बट अज एक होर इंपोर्टेंट तारीख पैंदी है इंडिया दे इतिहास दे विच पंजाबियां ते सिखां दे इतिहास दे विच अज भगत सिंह जी दा जन्म दिहाड़ा है। इट्स हिज बर्थडे सितंबर 27th। सो जिथे भगत सिंह दी लहर एक इनकलाबी लहर शुरू हुई सी अज ओ सानू 100 साल तो बाद ओ लहर एक बारी फिर कायम देखण नू मिल रही है। इस मोर्चे दे विच थां थां ते मोर्चे दे विच भगत सिंह दे पोस्टर लगे हुंदे है ते मैं कहांगी ओ जो लहर है इनकलाब दी ओ ना के सिर्फ दिल्ली दे सरहदां ते अज दी डेट दे विच या पूरे इंडिया दे विच अज दे भारत बंद दे विच बट इत्थे तक पहुंची हुई है, यूनाइटेड स्टेट्स तक पहुंची हुई है, कैनेडा, यूके, वख-वख थावां ते सानू इस इनकलाब दी लहर वेखण नू मिल रही है। भगत सिंह दी लैगेसी वेखण नू मिल रही है नौजवानां दे विच, साडे बजुर्गां दे विच। बट मैं तुहानू हुण दिखाना चाहुंदी हां, सो वाशिंगटन डीसी दे विच प्राइम मिनिस्टर मोदी दे वेलकम दे लई एयरफोर्स ते जिथे उन्हां दा प्लेन लैंड कीता सी उत्थे पहुंचे हुए सी उन्हां दे कुछ स्वागत करन लई सपोर्टर्स। बट वाशिंगटन डीसी दे विच फ्राइडे दे दिन कुछ होर ग्रुप्स भी पहुंचे हुए सी। सो उन्हां दे विचों एक संस्था NRI फॉर फार्मर्स, उन्हां दी कुछ फुटेज मैं तुहाडे नाल सांझी करना चाहुंदी हां। तुसीं वेख सकदे हो किस तरह NRI फॉर फार्मर्स आप दे हक आप दे आवाज़ उठा रहे सी प्राइम मिनिस्टर मोदी ले। Here to support all the farmers in India, those are fighting against those 3 farm bills which they have denied it. So we are here to show solidarity with every farmer of India. We want you to know we're with you, we were with you, and we'll stay with you till the end. And we request the Indian government to repeal all those 3 laws and pass a law in the favor of MSP. Minimum support price for every crop should be passed. I think the farmers of India have suffered for too long. They have suffered too much. It's time for Indian government to step up, show that they care for India, they care for Indians, and especially the farmers of this time. Kisan Ekta. Jinda Baad. Modi! Modi Hitler! Modi Hitler! Modi Hitler! Go back! Modi Hitler! Go back! Modi Hitler! Go back! No farmer! No food! No farmer! No food! Stand back! Farmer! Stand back! Farmer! Kisan Ekta! Jinda Baad! Kisan Ekta! Jinda Baad! Kisan Ekta! Jinda Baad! NRI farmer! Jinda Baad! Pur Ekta! Jinda Baad! ਸੀਗੀ ਜੋ ਪ੍ਰੋਟੈਸਟ ਵਾਸ਼ਿੰਗਟਨ DC ਦੇ ਵਿੱਚ ਬਿਲਕੁਲ ਵਾਈਟ ਹਾਊਸ ਦੇ ਅੱਗੇ ਰੱਖੀ ਗਈ NRI ਫਾਰ ਫਾਰਮਰਸ ਸੰਸਥਾ ਵੱਲੋਂ, ਜਿਹਦੇ ਵਿੱਚ ਉਹਨਾਂ ਦੀ ਇਹੀ ਉਮੀਦ ਸੀ ਕਿ ਪ੍ਰਾਈਮ ਮਿਨਿਸਟਰ ਮੋਦੀ ਨੂੰ ਇਹ ਸੰਦੇਸ਼ ਦਿੱਤਾ ਜਾਏ ਕਿ ਇੱਥੇ ਵੀ ਹਲੇ ਤੱਕ ਜੋ NRI ਕਮਿਊਨਿਟੀ ਵੱਸਦੀ ਹੈ ਉਹ ਕਿਸਾਨਾਂ ਦੇ ਸਪੋਰਟ ਦੇ ਵਿੱਚ ਖੜ੍ਹੀ ਹੈ। ਕੁਝ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ। ਜੀ ਜੀ ਤਿੰਨ ਚਾਰ ਬੰਦੇ ਸੀ ਮੇਰੇ ਕੋਲ, ਚਾਰ ਪੰਜ ਬੰਦੇ ਸੀ। ਬੜਾ ਅੱਛਾ ਕੀਤਾ ਜੀ ਜੀ, ਕਰਨਾ ਚਾਹੀਦਾ ਏਰੀਆ ਸੀ ਤੁਹਾਡੇ ਕਹਿਣ ਮੁਤਾਬਕ। ਮੇਰੇ ਦੋਸਤ ਗਏ ਇੰਡੀਆ, ਚਾਰ ਪੰਜ ਇੰਟਰਨੈਸ਼ਨਲ ਦੇਖ ਰਹੇ ਹਨ ਜੀ। ਠੀਕ ਹੈ, ਮੈਂ ਜੀ
thank you so much for the call. Once again, you know, is aaj de sham de program de vich, you know, sanu jadon vi mauka milda hai live program tuhade naal pesh jadon assi karde ha, hamesha ehi ummeed hundi hai, khaas karke aaj de topic de vich, jadon sanu call karke dasso ki tuhada ki experience, tuhada ki opinion hega, because tusi agar itthe vasde ho USA de vich, khaas karke ya North East de vich, New York, Washington DC, Virginia, Maryland area de vich, jarur tusi koi na koi khabar ya khabra suniya honiya Prime Minister Modi di visit nu laake, and ek khabra kis passe da tilt rakh diyan, ki ek khabra jo tuhade agge pesh kitiyan gayiyan si, ki eh tuhanu sachai, ki tuhanu ek objective tasveer das कि किस तरह प्राइम मिनिस्टर मोदी का स्वागत होया या कि यह सिर्फ एक तरफी गल कर रहे थे, बिकॉज यू नो वख वख न्यूज एजेंसीज खास करके काफ़ी इंडियन नैशनल मीडिया वाशिंगटन डीसी के मौजूद सी, मैं आप वेख्या जो मैं उत्थे कवरेज ली सी फ्राइडे नू, कुछ मीडिया नेटवर्क्स जो कि उन्होंने लेबल लग चुके गोदी मीडिया का इंडिया विच ही लग चुकिया सी, उत्थे दे मोर्चे दे विच उन्हां नूं कोई वड़न नहीं दिंदा सी, ते वाशिंगटन डीसी दे विच फ्राइडे नूं मैं आप अखों वेख्या ये जो मीडिया सीगा एक तुसी कह लो कुछ एरियाज दे विच ही खड़ के दूरों आप दी कवरेज कर रहा सी, जिन्ना क मैं वेख्या जिथे तक मैं उथे सीगी इस प्रोटेस्ट दी कवरेज लई, उन्होंने आके प्रोटेस्टर्स तो यही पूछया कि तुसी इत्थे क्यों पहुंचे हो, कि तुसी किस चीज़ के खिलाफ इत्थे खड़े हुए हो, की तुहानूं चाहीदा है आप दी सरकार वालों या इंडियन सरकार वालों जिस करके तुसी इत्थे अमेरिका दे विच, अमेरिका दी कैपिटल दे विच पहुंच के आप दी आवाज़ चक रहे हो, यू नो सो ये चीज़ नहीं मैनू ज़्यादा वेखन नू मिली, दुख भी होंदा सोच के कि वंस अगैन इत्थे तक पहुंच के जो इंडियन नैशनल मीडिया है इस तरह की रिपोर्टिंग कर रही है। सत श्री अकाल, तुसी ऑन एयर हो। हेलो, हाँ जी सत श्री अकाल। सत श्री अकाल जी। जी हरविंदर की डेथ तो बाद अज मैं बहुत चिर बाद पहली मेरी कॉल कर रहे हैं अश्मिता जी, पहली गल वेलकम टू यू ऑन आज आज का मुद्दा। थैंक यू जी, थैंक यू। और मोदी साहब बारे किसान की मूवमेंट बारे देखो 700 किसान जड़े शहीद हो गए, नॉट ए सिंगल वर्ड ऑफ सहमति फ्रॉम हिज माउथ जी, और मतलब वी आर आल्सो किसान दा आल्सो सिटीजन ऑफ दैट कंट्री बिल्कुल, और उथे 10 महीने हो गए ठंडा लगाइया बरसातां लगाइया गर्मियां लगाइया, इस बंदे नूं शर्म नहीं आउंदी, ये किसी चीज के काबुल नहीं हैगा कि ये पत्थर आ और पत्थर दे उत्ते पानी सुट्टन दा कोई फायदा नहीं है, ਪਾਵੇਂ ਤੁਸੀਂ ਵਾਸ਼ਿੰਗਟਨ ਡੀਸੀ ਵਿੱਚ ਇਹਨੂੰ 10 ਬੋਝਾਂ ਇੰਡੀਆ ਚ, ਬਸ ਇਹ ਨਹੀਂ ਕਹਿਣਾ ਜੀ। ਥੈਂਕ ਯੂ ਸੋ ਮਚ ਤੁਹਾਡੀ ਕਾਲ ਲਈ, ਖੁਸ਼ੀ ਹੋਈ ਕਿ ਤੁਸੀਂ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ, ਆਪ ਦੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ, ਬਟ ਯੂ ਨੋ ਇੱਕ ਪੁਆਇੰਟ ਤੁਹਾਡਾ ਬਹੁਤ ਹੀ ਇੱਥੇ ਤੁਸੀਂ ਅਹਿਮ ਪੁਆਇੰਟ ਰੱਖਿਆ ਹੈ, ਜਿਸ ਚੀਜ਼ ਨੂੰ ਮੈਂ ਇੱਕ ਵਾਰੀ ਫਿਰ ਦੁਹਰਾਉਣਾ ਚਾਹਾਂਗੀ, ਕੋਈ ਵੀ ਲੀਡਰ ਭਾਵੇਂ ਉਹ ਕਿਸੇ ਮੁਲਕ ਦਾ ਹੋਏ, ਕਿਸੇ ਕੰਪਨੀ ਦਾ ਹੋਏ, ਕਿਸੇ ਹਾਊਸ ਹੋਲਡ ਦਾ ਲੀਡਰ ਹੋਏ, ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜੋ ਉਹਨਾਂ ਦੇ ਫੋਲੋਅਰਸ ਹਨ ਉਹ ਸਾਰਿਆਂ ਨੂੰ ਸਾਂਝੇ ਤੌਰ 'ਤੇ ਉਹਨਾਂ ਦਾ ਖਿਆਲ ਰੱਖਣ, ਐਂਡ ਜਿਸ ਤਰ੍ਹਾਂ ਭਾਵੇਂ ਤੁਸੀਂ ਇਨ ਬਿਲਸ ਨੂੰ ਲੈ ਕੇ ਕਿਸੇ ਵੀ ਸਾਈਡ ਦਾ ਓਪੀਨੀਅਨ ਰੱਖਦੇ ਹੋ ਨਹੀਂ ਰੱਖਦੇ ਕੋਈ ਫਰਕ ਨਹੀਂ ਪੈਂਦਾ, 700 ਤੋਂ ਵੱਧ ਜਾਨਾਂ ਗਈਆਂ ਉਹਨਾਂ ਦੀ, ਜੋ ਆਪ ਦਾ ਇੱਕ ਡੈਮੋਕਰੇਸੀ ਹੋਣ ਦੇ ਨਾਤੇ, ਆਪ ਦਾ ਇੱਕ ਡੈਮੋਕਰੈਟਿਕ ਮੁਲਕ ਦੇ ਨਾਗਰਿਕ ਸਿਟੀਜ਼ਨ ਹੋਣ ਦੇ ਨਾਤੇ ਆਪ ਦਾ ਹੱਕ ਅਜਮਾ ਰਿਹਾ, ਪ੍ਰੋਟੈਸਟ ਕਰ ਰਿਹਾ, ਉਹਨਾਂ ਲਈ ਇੱਕ ਵੀ ਲਫ਼ਜ਼ ਨਹੀਂ ਕਿਹਾ ਗਿਆ ਕਿ ਉਹਨਾਂ ਦੀ ਸ਼ਹੀਦ, ਉਹਨਾਂ ਦੀ ਡੈਥਸ ਕੋਈ ਵੀ ਮਾਇਨੇ ਰੱਖਦੀ ਸੀ, ਉਹਨਾਂ ਦੀ ਲਾਈਵਜ਼ ਕੋਈ ਮਾਇਨੇ ਰੱਖਦੀ ਸੀ, ਇਹ ਮੈਂ ਕਹਾਂਗੀ ਸਭ ਤੋਂ ਡਿਸਟਰਬਿੰਗ, ਡਿਸਹਾਰਟਨਿੰਗ, ਦੁੱਖ ਵਾਲੀ ਚੀਜ਼ ਹੈਗੀ ਇਸ ਪੂਰੇ ਮੁੱਦੇ ਦੇ ਵਿੱਚ ਕਿ ਇੰਡੀਆ ਜੋ ਇੰਨਾ ਵੱਡਾ ਮੁਲਕ ਹੈ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕਰੇਸੀ ਇੰਡੀਆ ਨੂੰ ਕਿਹਾ ਜਾਂਦਾ ਹੈ, ਕਿ ਇੰਡੀਆ ਦਾ ਲੀਡਰ ਆਪਦੇ ਸਿਟੀਜ਼ਨਸ ਲਈ ਭਾਵੇਂ ਉਹ ਖੋਖਲੀ ਸਿੰਪਥੀ ਹੋਏ, ਭਾਵੇਂ ਉਹ ਨਕਲੀ ਸ਼ਬਦ ਹੋਣ, ਇੱਕ ਵੀ ਸ਼ਬਦ ਨਹੀਂ ਵਰਤਿਆ ਉਹਨਾਂ ਨੇ,
ਤੇ ਇੱਥੇ ਜਦੋਂ ਉਹ ਪਹੁੰਚਦੇ ਹੈ ਤੇ ਇੱਥੇ ਵੀ ਇੰਡੀਆ ਦੇ ਨਾਲ ਜੁੜੇ ਹੋਏ ਪੰਜਾਬ ਦੇ ਨਾਲ ਤੇ ਪੰਜਾਬੀਅਤ ਦੇ ਨਾਲ ਜੁੜੇ ਹੋਏ ਕਿਸਾਨਾਂ ਦੇ ਨਾਲ ਜੁੜੇ ਹੋਏ ਲੋਕੀ ਆਪ ਦੀ ਆਵਾਜ਼ ਚੱਕਦੇ ਹੈ ਉਸ ਚੀਜ਼ ਦਾ ਵੀ ਕੋਈ ਐਕਨੋਲੇਜਮੈਂਟ ਨਹੀਂ ਕੋਈ ਲਿਹਾਜ਼ ਨਹੀਂ ਕੀਤਾ ਜਾਂਦਾ ਸ਼ਾਇਦ ਜਿਸ ਤਰ੍ਹਾਂ ਕਾਲਰ ਨੇ ਕਿਹਾ ਪੱਥਰ 'ਤੇ ਪਾਣੀ ਸੁੱਟਣ ਦਾ ਕੋਈ ਫਾਇਦਾ ਨਹੀਂ ਬਟ ਇੱਕ ਵਾਰੀ ਫਿਰ ਸਾਡਾ ਹਮੇਸ਼ਾ ਇੱਥੇ ਇਹੀ ਮਕਸਦ ਹੁੰਦਾ ਕਿ ਅਸੀਂ ਯੂ ਨੋ ਕਿਸੇ ਵੀ ਚੀਜ਼ ਦੇ ਨਾਲ ਇਸ ਤਰ੍ਹਾਂ ਸਹਿਮਤ ਨਾ ਰੱਖੀਏ ਜਦੋਂ ਸਾਨੂੰ ਪਤਾ ਕਿ ਇਨਜਸਟਿਸ ਹੋ ਰਹੀ ਹੈ ਇਟਸ ਇੰਪੋਰਟੈਂਟ ਕਿ ਭਾਵੇਂ ਕੋਈ ਵੀ ਉਹਦਾ ਫਰਕ ਨਹੀਂ ਪੈ ਰਿਹਾ ਸਾਡੀ ਆਵਾਜ਼ ਸਾਨੂੰ ਚੁੱਕਣੀ ਚਾਹੀਦੀ ਹੈ ਜਿਸ ਤਰ੍ਹਾਂ ਇਨ ਪ੍ਰੋਟੈਸਟਰਸ ਨੇ ਆਪ ਦੀ ਆਵਾਜ਼ ਚੁੱਕੀ ਮੈਂ ਕੁਛ ਹੋਰ ਸੀਨਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਬਿਕੋਜ਼ ਵੰਸ ਅਗੈਨ ਇਹ ਜੋ ਪ੍ਰੋਟੈਸਟ ਸੀਗੀਆਂ ਸਿਰਫ ਵਾਸ਼ਿੰਗਟਨ DC ਤੱਕ ਨਹੀਂ ਸਹਿਮਤ ਰਹੀਆਂ ਇਹ ਪ੍ਰੋਟੈਸਟ ਨਿਊਯਾਰਕ ਤੱਕ ਵੀ ਪਹੁੰਚੀਆਂ ਉਹਨਾਂ ਦੀ ਵੀ ਤਸਵੀਰਾਂ ਅਤੇ ਕੁਛ ਵੀਡੀਓਜ਼ ਤੁਹਾਡੇ ਨਾਲ ਦਿਖਾਵਾਂਗੇ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਰੁਕਦੇ ਹਾਂ ਕਾਲਰਸ ਨੂੰ ਇੱਕ ਵਾਰੀ ਫਿਰ ਬੇਨਤੀ ਕਰਦੀ ਹਾਂ ਪਲੀਜ਼ ਤੁਸੀਂ ਕਾਲ ਕਰਕੇ ਹੋਲਡ ਰੱਖਿਓ ਡਿਸਕਨੈਕਟ ਨਾ ਕਰੋ ਤੁਹਾਡੀ ਕਾਲ ਜ਼ਰੂਰ ਚੁੱਕਾਂਗੇ ਬ੍ਰੇਕ ਤੋਂ ਉਸ ਬਾਅਦ ਮੁੜ ਹਾਜ਼ਰ ਹੋਏ ਹਾਂ ਕਿਸ ਤਰ੍ਹਾਂ ਇਸ ਵੀਕਐਂਡ ਪ੍ਰਾਈਮ ਮਿਨਿਸਟਰ ਮੋਦੀ ਦਾ ਇੱਥੇ US ਦੇ ਵਿੱਚ ਉਹਨਾਂ ਦੇ ਸਪੋਰਟਰਸ ਨੇ ਸਵਾਗਤ ਵੀ ਕੀਤਾ ਅਤੇ ਜੋ ਉਹਨਾਂ ਨੂੰ ਕਿਸਾਨਾਂ ਦੀ ਹੱਕ ਦੀ ਗੱਲ ਸੁਣਾਉਣਾ ਚਾਹੁੰਦੇ ਸੀ ਉਹਨਾਂ ਨੇ ਪ੍ਰਾਈਮ ਮਿਨਿਸਟਰ ਮੋਦੀ ਦੇ ਖਿਲਾਫ ਰੈਲੀਆਂ ਵੀ ਕੱਢੀਆਂ ਤੁਹਾਨੂੰ ਵਾਸ਼ਿੰਗਟਨ DC ਦੇ ਕੁਛ ਨਜ਼ਾਰੇ ਦਿਖਾਏ ਕਰਟਿਸੀ ਆਵ ਜੋ ਸਾਡੇ ਨਾਲ ਅਕਸਰ ਜੁੜ ਕੇ ਕੰਮ ਕਰਦੇ ਹੈ ਸਿਰਮੁਖ ਸਿੰਘ ਮਾਨਕੂ ਜੀ ਵਾਸ਼ਿੰਗਟਨ DC ਦੇ ਵਿੱਚ ਡਟ ਕੇ ਲੱਗੇ ਹੋਏ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਬਟ ਵਾਸ਼ਿੰਗਟਨ DC ਤੱਕ ਸਿਰਫ ਨਹੀਂ ਇਹ ਤੁਸੀਂ ਕਹਿ ਲਓ ਪ੍ਰੋਟੈਸਟ ਸਹਿਮਤ ਸੀਗੀ ਜੋ ਪ੍ਰਾਈਮ ਮਿਨਿਸਟਰ ਮੋਦੀ ਨੇ ਜਿਸ ਤਰ੍ਹਾਂ ਦਾ ਰਿਐਕਸ਼ਨ ਕ੍ਰੀਏਟ ਕੀਤਾ ਉਹ ਸਿਰਫ DC ਤੱਕ ਨਹੀਂ ਸਾਨੂੰ ਵੇਖਣ ਨੂੰ ਮਿਲਿਆ ਨਿਊਯਾਰਕ ਤੱਕ ਵੀ ਵੇਖਣ ਨੂੰ ਮਿਲਿਆ ਉਸ ਤੋਂ ਪਹਿਲੇ ਮੈਂ ਕੁਛ ਕਾਲਰਸ ਤੋਂ ਸੁਣਨਾ ਚਾਹੁੰਦੀ ਹਾਂ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਸਤਿ ਸ਼੍ਰੀ ਅਕਾਲ ਯਸ਼ਮਿਤਾ ਜੀ ਸਤਿ ਸ਼੍ਰੀ ਅਕਾਲ ਡਾਕਟਰ ਬਾਜਵਾ ਜੀ ਗੁੱਡ ਟੂ ਹੀਅਰ ਫਰਮ ਯੂ ਐਜ਼ ਆਲਵੇਜ਼ ਦੱਸੋ ਜੀ ਹਾਂ ਮੈਂ ਤਾਂ ਥੋੜ੍ਹੀ ਜਿਹੀ ਇੱਕ ਐਗਰੀਕਲਚਰ ਪਾਲਿਸੀ ਦੀ ਬਾਬਤ ਹੀ ਦੱਸਦਾ ਜੀ ਬਈ ਮੋਦੀ ਸਾਹਿਬ ਯੂਨਾਈਟਿਡ ਸਟੇਟਸ ਚਾਹੇ ਯੂਨਾਈਟਿਡ ਨੇਸ਼ਨਸ ਦੀ ਮੀਟਿੰਗ ਨੂੰ ਅਟੈਂਡ ਕਰਨ ਜੀ ਪਰ ਉਹ ਇੱਕ ਦੁਨੀਆ ਦੀ ਸਭ ਤੋਂ ਲਾਰਜੈਸਟ ਡੈਮੋਕ੍ਰੇਸੀ ਦੇ ਲੀਡਰ ਹੋਣ ਦੇ ਨਾਤੇ ਤੇ ਇੱਕ ਦੁਨੀਆ ਦੀ ਸਭ ਤੋਂ ਓਲਡੈਸਟ ਡੈਮੋਕ੍ਰੇਸੀ 'ਚ ਆ ਕੇ ਉਹਨਾਂ ਨੂੰ ਇੱਕ ਇਹ ਮੌਕਾ ਮਿਲਿਆ ਜੀ ਇਸ ਮੌਕੇ ਤੋਂ ਮੇਰਾ ਇਹ ਭਾਵ ਹੈ ਕਿ ਉਹ ਯੂਨਾਈਟਿਡ ਨੇਸ਼ਨ ਜਿਹੜੀ ਕਿ ਇੱਕ ਬਹੁਤ ਸਾਰੀ ਵਰਲਡ ਦੀਆਂ ਕੰਟਰੀਜ਼ ਦੀ ਇੱਕ ਮੀਟਿੰਗ ਹੈ ਔਰ ਅੱਜ ਦੇ ਦਿਨ 'ਚ ਕਿਸੇ ਕੰਟਰੀ 'ਚ ਕੀ ਹੋ ਰਿਹਾ ਇਹ ਰਿਐਲਿਟੀ 'ਚ ਲੋਕ ਜਾਣਦੇ ਜੀ ਔਰ ਸਿਰਫ ਇਹੀ ਇਸ਼ੂ ਹੈ ਕਿ ਹਰ ਜਗ੍ਹਾ ਦੇ ਹਰ ਥਾਂ ਦੇ ਲੀਡਰਾਂ ਨੂੰ ਇਹ ਸਮਝਣਾ ਚਾਹੀਦਾ ਹੁਣ ਇੱਥੋਂ ਇੱਕ ਸਟੈਪ ਅੱਗੇ ਚੱਲਦੇ ਦੇਖੋ ਇੰਡੀਆ ਦੀ ਐਗਰੀਕਲਚਰ ਪਾਲਿਸੀ ਰਿਫਾਰਮ ਹੋਰ ਜਾ ਰਹੀ ਹੈ ਇਹ ਇੱਕ ਬੜੀ ਇੰਪੋਰਟੈਂਟ ਪਾਲਿਸੀ ਹੈ ਜਿਹਦੇ ਨਾਲ ਕਰੋੜਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਕਿ ਸਾਰੀ ਈਵਨ ਵਾਸ਼ਿੰਗਟਨ ਦੇ ਥਿੰਕ ਟੈਂਕ ਵੀ ਜਿਹੜੇ ਬੈਠੇ ਹੈ ਉਹ ਕਹਿ ਰਿਹਾ ਬਈ ਇਹ ਕੋਈ 1 ਬਿਲੀਅਨ ਲੋਕਾਂ ਨੂੰ ਇੰਡੀਆ 'ਚ ਇਫੈਕਟ ਕਰੇਗਾ ਹੁਣ ਮੈਂ ਉੱਥੋਂ ਇਹ ਆਉਣ ਲੱਗਾ ਗੱਲ ਤਾਂ ਹੈ ਕਿ ਇਹਦਾ ਰੈਜ਼ੋਲਿਊਸ਼ਨ ਤਾਂ ਹੋਏਗਾ ਔਰ ਰੈਜ਼ੋਲਿਊਸ਼ਨ ਹੋਣਾ ਵੀ ਚਾਹੀਦਾ ਮੈਂ ਇੱਕ ਇਹਦਾ ਪ੍ਰੋਸੀਜਰ ਦੱਸ ਦਿੰਦਾ ਕਿ ਮੋਦੀ ਸਾਹਿਬ ਜਦੋਂ ਇੱਥੇ ਕੰਟਰੀ ਵਿੱਚ ਆਏ ਸੀ ਉਹਨਾਂ ਦੇ ਡਿਊਰਿੰਗ ਹੀ 23 ਸਤੰਬਰ ਨੂੰ ਇਸ ਮਹੀਨੇ 2 ਦਿਨ ਪਹਿਲਾਂ 4 ਦਿਨ ਪਹਿਲਾਂ ਯੂਨਾਈਟਿਡ ਨੇਸ਼ਨ ਵਿੱਚ ਗਲੋਬਲ ਫੂਡ ਸਮਿਟ ਹੋਈ ਹੈ ਔਰ ਜੋ ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀਆਂ ਹੈ ਉਹ ਯੂਨਾਈਟਿਡ ਨੇਸ਼ਨ ਬੇਸ 'ਤੇ ਜਿੱਥੇ ਇੰਡੀਆ ਵੀ ਪਾਰਟ ਹੈ ਔਰ ਉਹਨਾਂ ਨੇ ਇਹ ਰਿਕਮੈਂਡੇਸ਼ਨ ਇਸ ਕਰਕੇ ਦਿੰਦੇ ਹੈ ਕਿ 2030 ਤੱਕ ਅਸੀਂ ਸਾਰੀ ਦੁਨੀਆ 'ਚੋਂ ਹੰਗਰ ਮਿਟਾਉਣੀ ਹੈ ਹਰ ਬੰਦੇ ਨੂੰ ਪ੍ਰੋਪਰ ਫੂਡ ਨਿਊਟ੍ਰੀਸ਼ਨਲੀ ਸਾਊਂਡ ਮਿਲੇਗਾ ਔਰ ਉਹਦੇ ਨਾਲ ਹਰ ਕੰਟਰੀ ਦੀ ਫਾਰਮਰ ਦੀ ਇਕਨੋਮਿਕਸ ਉਹਨਾਂ ਦੀ ਰੂਰਲ ਲਾਈਫ ਉਹਨਾਂ ਦੇ ਲੋਕਾਂ ਦਾ ਵੇ ਆਫ ਲਾਈਫ ਜਿਹੜੇ ਐਗਰੀਕਲਚਰ 'ਚ ਡਿਪੈਂਡੈਂਟ ਹੈ ਔਰ ਕੰਜ਼ਿਊਮਰ ਪ੍ਰੋਟੈਕਸ਼ਨ ਇਹੋ ਜਿਹੀਆਂ ਪਾਲਿਸੀ ਪ੍ਰੋਸੈਸਿੰਗ ਡਿਸਟ੍ਰੀਬਿਊਸ਼ਨ ਪ੍ਰੋਸੈਸਿੰਗ ਦੀਆਂ ਸਾਰੀਆਂ ਚੀਜ਼ਾਂ ਉਹ 'ਚ ਲਿਖੀਆਂ ਸੋ ਇੱਥੋਂ ਮੇਰਾ ਕਹਿਣ ਦਾ ਇਹ ਭਾਵ ਹੈ ਮੋਦੀ ਸਾਹਿਬ ਨੂੰ ਕੋਈ ਐਕਸਟਰਾ ਐਫਰਟ ਦੀ ਲੋੜ ਨਹੀਂ ਜੋ ਵੀ ਯੂਨਾਈਟਿਡ ਨੇਸ਼ਨ ਨੇ ਕਿਹਾ ਉਹਨੂੰ ਆਪਣੇ ਕੰਟਰੀ ਦੇ ਹਿਸਾਬ ਨਾਲ ਆਪਣੇ ਲੋਕਾਂ ਦੀਆਂ ਨੀਡਸ ਦੇ ਨਾਲ ਨਾ ਕਿ
पोलिटिकली गेन वास्ते उत्थे जाके अप्लाई करन दी एक कमेटी बना देन। अगर बिल रिपील किते भी जान, अगर लोग नहीं चाहते प्लीज उन्हां नूं रिपील करन दे नाल ही पार्लीमेंट च मैंडेट ले लो कि असीं नवीं पॉलिसी वास्ते भी एक ग्रुप बिठा देना। और मैनूं मोदी साहब ते पूरा यकीन है, अगर वो एक ऐसे लीडर है, अगर वो अपना पूरा माइंड इहदे ते अप्लाई करा देन तो इहनूं उह सोल्यूशन नूं एक महीने च कढ सकदे आ। थैंक यू जी, थैंक यू सो मच। एंड वंस अगेन यू नो इत्थे तां होर भी असीं सिंपल एक अपील रख सकदे आ कि जो एक्सपर्ट्स हन, एग्रीकल्चर खेतीबाड़ी एक्सपर्ट्स हन, उन्हां नाल बह के तां तुसीं गल कर लो, उन्हां दी मंग तां सुन लो कि वह एक्सपर्टीज आपकी जिंदगी का जो उन्हां दा काम हैगा, जो उन्हां दा फील्ड ऑफ एक्सपीरियंस हैगा, उन्हों तुसीं अगे रख के तां देखो कि इन बिल्स दे नाल उन्हां दी की रेकमेंडेशन आंदियां। आई मीन वंस अगेन एक डेमोक्रेसी दे विच दैट इज़ द बेयर मिनिमम, जिस तरह डॉक्टर बाजवा जी ने कहा है कि तुसीं एक इहो जिहा डिसीजन लैन जा रहे हो जिहदे नाल करोड़ां दी लाइफ इंपैक्ट होएगी, खास करके उत्थे जिथे इंडिया दे विच जो मुल्क हैगा उहदी प्राइमरी इंडस्ट्री ही एग्रीकल्चर हैगी, तो एग्रीकल्चर दे नाल जुड़ी हुई इन्नी आबादी है, तुसीं उहनां नूं किस तरह मोड़ सकते हो। ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ। ਹਾਂਜੀ ਸੁਮਿਤਾ ਜੀ, ਸਤਿ ਸ਼੍ਰੀ ਅਕਾਲ, ਮੈਂ ਗੁਰਦੀਪ ਸਿੰਘ ਸੰਧਰ ਬੋਲਦਾ ਜੀ। ਸਤਿ ਸ਼੍ਰੀ ਅਕਾਲ ਸੰਧਰ ਜੀ, ਕਿੰਨੀ ਚਿਰ ਹੋ ਗਈ ਤੁਹਾਡੀ ਆਵਾਜ਼ ਨਹੀਂ ਸੁਣੀ, ਤੁਸੀਂ ਲਾਈਵ ਆਨ ਏਅਰ ਹੋ, ਦੱਸੋ ਕੀ ਕਹਿਣਾ ਚਾਹੋਗੇ। ਹਾਂਜੀ, ਕਿਸੇ ਨੇ ਸਰਵੇ ਕੀਤਾ ਕਿ ਭਾਰਤ ਅਮਰੀਕਾ ਤੇ ਜਾਪਾਨ ਦੇ ਲੋਕਾਂ ਦੀ ਸੋਚਣੀ ਚ ਕੀ ਫਰਕ ਹੈ, ਤਾਂ ਉਹਨੇ ਕਿਹਾ ਵੀ ਜਦੋਂ ਬਿਜਲੀ ਚਲੇ ਜਾਏ ਤਾਂ ਅਮਰੀਕਾ ਵਾਲਾ ਇਲੈਕਟ੍ਰੀਸਿਟੀ ਬੋਰਡ ਨੂੰ ਕਾਲ ਕਰਕੇ ਆਪਣਾ ਸੈੱਟ ਕਰ ਲੈਂਦਾ ਤੇ ਉਹ ਫਟਾਫਟ ਆ ਕੇ ਕਰ ਜਾਂਦੇ ਆ, ਔਰ ਜਾਪਾਨ ਵਾਲੇ 90% ਤਾਂ ਉਹ ਬਿਜਲੀ ਆਪ ਹੀ ਘਰ ਬਣਾ ਕੇ ਰੱਖਦੇ ਆ, ਲੋੜ ਹੀ ਨਹੀਂ ਪੈਂਦੀ, 10% ਉਹਨਾਂ ਨੂੰ ਇਲੈਕਟ੍ਰੀਸਿਟੀ ਬੋਰਡ ਵਾਲਿਆਂ ਤੇ ਲੋੜ ਪੈਂਦੀ ਆ ਜੀ। ਤੇ ਭਾਰਤ ਵਾਲੇ ਜਦੋਂ ਬਿਜਲੀ ਚਲੇ ਜਾਏ ਤਾਂ ਕੀ ਕਰਦੇ ਆ, ਇਹ ਆਪਣੇ ਗੁਆਂਢੀ ਦੇ ਦੇਖਦੇ ਆ, ਖੱਬੇ ਵਾਲੇ ਗੁਆਂਢੀ ਦੀ ਵੀ ਗਈ, ਸੱਜੇ ਵਾਲੀ ਦੀ ਵੀ ਗਈ, ਤੇ ਕੀ ਕਹਿੰਦੇ ਅੰਦਰ ਵੜ ਜਾਂਦੇ ਆ ਇਹਨਾਂ, ਜਦ ਖੱਬੇ ਵਾਲੇ ਦੀ ਵੀ ਗਈ ਸੱਜੇ ਵਾਲੀ ਦੀ, ਤੇ ਮੇਰਾ ਕਿਆ ਜਾਤਾ ਹੈ, ਜਾਣੇ ਦੋ ਨਾ। ਤਾਂ ਹੀ ਇਹ ਦੇਸ਼ 2000 ਸਾਲ ਗੁਲਾਮ ਰਿਹਾ, ਕੋਈ ਹੋਰ ਦੇਸ਼ 2000 ਸਾਲ ਗੁਲਾਮ ਨਹੀਂ ਰਿਹਾ, ਇਹ ਭਾਰਤ ਦੇ ਜਿਹੜੇ ਅੰਧ ਭਗਤ ਹੈ ਨਾ, ਬਨੇਰੇ ਉੱਤੇ ਕਾਂ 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 ਜਦੋਂ ਕਾਂ ਕਾਂ ਕਰਦਾ ਹੈ, ਉਹਨੂੰ ਉਡਾਉਣ ਦੀ ਬਜਾਏ ਇਹ ਤਾਲੀਆਂ ਵਜਾਉਂਦੇ ਆ, ਭਗਤ ਅੰਨੇ ਭਗਤ ਇਹਨਾਂ ਦੇ, ਜਦੋਂ ਬਨੇਰੇ ਤੇ ਕਾਂ ਜ਼ਿਆਦਾ ਤੰਗ ਕਰਦਾ ਤਾਂ ਅਸੀਂ ਲੋਕ ਉਹਨੂੰ ਉਡਾ ਦਿੰਦੇ ਹਾਂ, ਪਰ ਇਹ ਕਾਂ ਨੂੰ ਉਡਾਇਆ ਨਹੀਂ, ਇਹ ਜਦੋਂ ਆਪਣੀ ਮਾਂ ਬਾਤ ਸੁਣਾਉਂਦਾ ਨਾ, ਆਪਣੀ ਮੇਰੇ ਮਨ ਕੀ ਬਾਤ, ਉਹਦੀ ਕਾਂ ਕਾਂ ਕਰਦੇ ਦੀ ਬਾਤ ਸੁਣਦੇ ਰਹੇ ਔਰ ਤਾਲੀਆਂ ਵਜਾਉਂਦੇ ਰਹੇ, ਉਹੀ ਇਹਨੇ ਇੱਥੇ ਡਰਾਮਾ ਕੀਤਾ, ਇੱਥੇ ਉਹ ਆਏ ਤਾਂ ਉਹਦੇ ਸਵਾਗਤ 'ਤੇ ਖੜੇ ਹੋ ਗਏ ਝੰਡੀਆਂ ਲੈ ਕੇ। ਅੰਧ ਭਗਤ, ਅੰਧ ਕੱਟੜ ਜਿਹੜੇ ਹੈਗੇ ਆ, ਕੱਟੜਤਾ ਵਾਲੇ ਵੀ ਕਿਸੇ ਧਰਮ ਨੂੰ ਮੰਨਣ ਵਾਲੇ, ਜਿਹੜੇ ਅੰਧ ਕੱਟੜ ਹੈ ਉਹ ਵੀ ਖਰਾਬ ਹੈ, ਅੰਧ ਭਗਤ ਵੀ ਖਰਾਬ ਹੁੰਦੇ ਆ, ਤੇ ਅੰਧ ਮੂਰਖ ਹੋਣਾ ਸਭ ਤੋਂ ਖਤਰਨਾਕ ਹੈ। ਇਹ ਮੂਰਖ ਹੈ ਜਿਹੜੇ ਅੰਧ ਭਗਤ ਹੈ, ਇਹਦੇ ਪਿੱਛੇ ਲੱਗੇ, ਕਿਉਂ ਨੀ ਸਮਝਦੇ ਕਿ ਰੋਟੀ ਰੋਜ਼ੀ ਕੌਣ ਦਿੰਦਾ ਤੁਹਾਨੂੰ ਭਾਈ, ਇਹ ਰੋਟੀ ਕਿੱਥੋਂ ਆਉਂਦੀ ਹੈ, ਇਹ ਕੱਪੜਾ ਵੀ ਬਣਦਾ ਤੇ ਵੀ ਖੇਤਾਂ ਚੋਂ ਬਣਦਾ ਹੈਗਾ ਨਾ ਸਾਰਾ ਕੁਛ। ਜਦੋਂ ਜਿਹੜਾ ਰਾਜਾ ਮੂਰਖ ਹੋਵੇ ਨਾ, ਤਾਂ ਉਹ ਦੇਸ਼ ਦਾ ਭੱਠਾ ਬਹਿੰਦਾ ਹੀ ਬਹਿੰਦਾ ਆ। ਮਾਰਸ਼ਲ ਕੌਮ ਉੱਠੀ ਆ, ਉਧਰੋਂ ਹਰਿਆਣੇ ਵਾਲੇ ਉੱਠੇ ਆ, ਹੁਣ ਸਾਰੇ ਉੱਠੇ ਆ ਨਾ, ਇਹ ਤਾਂ ਸਾਡਾ ਸਾਡੇ ਵਿੱਚ ਭਗਤ ਸਿੰਘ ਨੇ ਇਹੀ ਤਾਂ ਭਰਿਆ ਇਨਕਲਾਬ, ਪਰ ਅਸੀਂ ਸੱਚ ਲਈ ਇਨਕਲਾਬ ਕਰਦੇ ਹਾਂ, ਕਿਸੇ ਮਾੜੀ ਗੱਲ ਲਈ ਨਹੀਂ ਇਨਕਲਾਬ ਹੁੰਦਾ, ਸਾਡਾ ਸੱਚਾਈ ਉੱਤੇ ਇਨਕਲਾਬ ਹੁੰਦਾ, ਔਰ ਦਿਖਾਵਾਂਗੇ ਜਿੱਤ ਕੇ, ਇਹ 'ਚ ਕੋਈ ਸ਼ੱਕ ਨਹੀਂ ਹੈ। ਮੋਦੀ ਜਿੰਨਾ ਮਰਜ਼ੀ ਕਰ ਲੈ, ਕਾਂ ਕਾਂ ਬੋਲੀ ਜਾਏ, ਇਹਨੂੰ ਉਡਾਉਂਦੇ ਹੀ ਰਹਾਂਗੇ ਬਨੇਰੇ ਤੋਂ। थैंक यू सो मच संदर जी, हमेशा थोड़े विचार सुन के बहुत सानू वधिया लगता है, बट आई थिंक इतने ये चीज़ बहुत मैनशन करनी जरूरी है कि जिस तरह का लीडर होए उस तरह की जो उन्हों की फॉलोइंग होंगी है वह भी उस पास तुर पैंदी है। अगर लीडर नहीं चंगा काम करे तो लीडर नू चेंज करना पैंदा है, प्रजा नू बचाने लई, फॉलोअर्स नू बचाने लई। एंड यू नो एक बार फिर इतने सानू अंडर एस्टिमेट नहीं करना चाहिए कि तुसी अगर आप दी प्रजा नू, आप दे सिटी
ਸਿਟੀਜ਼ਨਸ ਨੂੰ ਇਗਨੋਰੈਂਟ ਰੱਖਦੇ ਹੋ, ਉਹਨਾਂ ਨੂੰ ਅਨਪੜ੍ਹ ਰੱਖਦੇ ਹੋ, ਉਹਨਾਂ ਨੂੰ ਅਵੇਅਰਨੈਸ ਤੋਂ ਬੰਦ ਰੱਖਦੇ ਹੋ, ਦੈਨ ਉਹਨਾਂ ਨੂੰ ਕੰਟਰੋਲ ਕਰਨਾ ਵੀ ਕਿੰਨਾ ਸੌਖਾ ਹੋ ਜਾਂਦਾ ਹੈ। ਜਿਸ ਬੰਦੇ ਨੂੰ ਪਤਾ ਹੀ ਨਹੀਂ ਹੈਗਾ, ਜੋ ਬੰਦਾ ਬਿਜਲੀ ਨੂੰ ਦੇਖ ਕੇ ਕਹਿੰਦਾ ਇਸ ਪਾਸੇ ਵੀ ਗਈ ਹੋਈ ਹੈ, ਉਸ ਪਾਸੇ ਵੀ ਗਈ ਹੋਈ ਹੈ, ਅਤੇ ਮੇਰਾ ਕੀ ਜਾਂਦਾ ਹੈ, ਉਸ ਬੰਦੇ ਨੂੰ ਅਵੇਅਰਨੈਸ ਹੀ ਨਹੀਂ ਹੈਗੀ ਕਿ ਬਿਜਲੀ ਆ ਤੁਹਾਨੂੰ 10 ਥਾਵਾਂ ਤੋਂ ਮਿਲ ਸਕਦੀ ਹੈ, ਕਿ ਤੁਸੀਂ ਇਲੈਕਟ੍ਰਿਸਿਟੀ ਬੋਰਡ ਨੂੰ ਕਾਲ ਕਰ ਸਕਦੇ, ਤੁਸੀਂ ਆਪਦੇ ਸੋਲਰ ਪੈਨਲ ਲਾ ਸਕਦੇ ਹੋ, ਕਿ ਤੁਸੀਂ ਬਿਨਾਂ ਬਿਜਲੀ ਤੋਂ ਤੁਹਾਨੂੰ ਬਹਿਣ ਦੀ ਕੋਈ ਲੋੜ ਨਹੀਂ ਹੈ, ਜਦੋਂ ਤੱਕ ਤੁਹਾਨੂੰ ਉਹ ਅਵੇਅਰਨੈਸ ਹੀ ਨਹੀਂ ਆਊਗੀ ਕਿ ਤੁਸੀਂ ਕਿਉਂ ਕੁਛ ਉਹਦੇ ਬਾਰੇ ਕਰੋਗੇ। ਸੋ ਸ਼ਾਇਦ ਸਭ ਤੋਂ ਪਹਿਲੇ ਇੱਥੇ ਸਟੈਪ ਉਹੀ ਚੁੱਕਣਾ ਚਾਹੀਦਾ ਜਿਹਦੇ ਨਾਲ ਪ੍ਰਜਾ ਨੂੰ ਅਵੇਅਰ ਕੀਤਾ ਜਾਏ, ਲੋਕਾਂ ਨੂੰ ਅਨਪੜ੍ਹਤਾ ਤੋਂ ਅੱਗੇ ਪੜ੍ਹਾਈ ਲਿਖਾਈ ਬੇਸਿਕ ਸਮਝ ਤੱਕ ਤੋਰਿਆ ਜਾਏ, ਤਾਂ ਕਿ ਯੂਨੋ ਉਹਨਾਂ ਨੂੰ ਕੋਈ ਵੀ ਲੀਡਰ ਆ ਕੇ ਉਹਨਾਂ ਦਾ ਫਾਇਦਾ ਨਾ ਉਠਾ ਸਕੇ, ਉਹਨਾਂ ਨੂੰ ਕੰਟਰੋਲ ਨਾ ਕਰ ਸਕੇ ਇਸ ਤਰ੍ਹਾਂ। ਮੈਂ ਤੁਹਾਨੂੰ ਨਿਊਯਾਰਕ ਦੇ ਕੁਛ ਸੀਨਸ ਦਿਖਾਉਣਾ ਚਾਹੁੰਦੀ ਹਾਂ। ਗੱਲ ਹੋ ਰਹੀ ਕਿ ਕਿਸ ਤਰ੍ਹਾਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਜੋ US ਵਿਜ਼ਿਟ ਸੀਗੀ ਉਹਨੂੰ ਕਿਸ ਤਰ੍ਹਾਂ ਉਹਨਾਂ ਨੂੰ ਰਿਸੀਵ ਕੀਤਾ ਗਿਆ ਸਾਰੇ ਪਾਸਿਆਂ ਤੋਂ। ਵਾਸ਼ਿੰਗਟਨ DC ਦੀ ਗੱਲ ਤੁਹਾਡੇ ਨਾਲ ਰੱਖੀ ਸੀ, ਹੁਣ ਨਿਊਯਾਰਕ ਦੀ ਗੱਲ ਕਰਾਂਗੇ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਇੱਕ ਵਾਰੀ ਫਿਰ ਤੁਹਾਡੇ ਨਾਲ ਹਾਜ਼ਰ ਹੋਇਆ ਲਾਈਵ, ਤੁਹਾਡੇ ਨਾਲ ਅੱਜ ਇਹ ਪ੍ਰੋਗਰਾਮ ਪੇਸ਼ ਕਰ ਰਿਹਾ। ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦੀ ਹਾਂ ਇਸ ਮੁੱਦੇ ਨੂੰ ਲੈ ਕੇ, ਪ੍ਰਾਈਮ ਮਿਨਿਸਟਰ ਮੋਦੀ ਦੀ ਜੋ US ਵਿਜ਼ਿਟ ਸੀਗੀ, ਉਹਨਾਂ ਨੂੰ ਕਿਸ ਤਰ੍ਹਾਂ ਇੱਥੇ ਸਵਾਗਤ ਕੀਤਾ ਗਿਆ, ਕੀ ਕੁਛ ਉਹਨਾਂ ਲਈ ਇੱਥੇ ਵੇਟ ਕਰ ਰਿਹਾ ਸੀ, ਭਾਵੇਂ ਉਹ ਸਪੋਰਟਰਸ ਹੋਣ ਜਾਂ ਪ੍ਰੋਟੈਸਟਰਸ ਹੋਣ। ਮੈਂ ਤੁਹਾਨੂੰ ਵਾਸ਼ਿੰਗਟਨ DC ਦੇ ਵੱਖ ਵੱਖ ਨਜ਼ਾਰੇ ਦਿਖਾਏ, ਬਟ ਵੰਸ ਅਗੈਨ ਜੋ ਮੇਨ ਕਾਰਨ ਸੀਗਾ ਜਿਹਦੇ ਕਰਕੇ ਪ੍ਰਾਈਮ ਮਿਨਿਸਟਰ ਮੋਦੀ US ਵਿੱਚ ਪਹੁੰਚੇ ਸੀ, ਇਟ ਵਾਜ਼ ਦਾ UN ਜਨਰਲ ਅਸੈਂਬਲੀ ਦੀ ਜੋ ਮੀਟਿੰਗਸ ਹੁੰਦੀਆਂ, ਸੈਸ਼ਨ ਹੁੰਦਾ ਹੈ, ਐਂਡ UN ਆਫਕੋਰਸ ਨਿਊਯਾਰਕ ਸਿਟੀ ਦੇ ਵਿੱਚ ਹੈਗਾ। ਸੋ ਉੱਥੇ ਵੀ ਜਦੋਂ ਪ੍ਰਾਈਮ ਮਿਨਿਸਟਰ ਮੋਦੀ ਗਏ ਇਸ ਵੀਕੈਂਡ ਸੈਟਰਡੇ ਨੂੰ September 25th, ਉਹਦੇ ਕੁਛ ਪ੍ਰੋਟੈਸਟ ਬਾਰੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ, ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਇੰਡੀਅਨ ਓਵਰਸੀਜ਼ ਕਾਂਗਰਸ ਵੱਲੋਂ ਪ੍ਰੋਟੈਸਟ ਰੱਖੀ ਗਈ, ਮੋਹਿੰਦਰ ਸਿੰਘ ਗਿਲਜੀਆ ਜੀ ਜੋ ਕਿ ਪ੍ਰਧਾਨ ਹਨ ਇਸ ਵੇਲੇ, ਉਹ ਵੀ ਇਸ ਪਿਕਚਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਅਤੇ ਹੋਰ ਵੱਖ ਵੱਖ ਲੋਕਲ ਕਮਿਊਨਿਟੀ ਆਰਗੇਨਾਈਜ਼ਰਸ ਨੇ ਵੀ ਆਪ ਦੇ ਮੁੱਦੇ ਚੱਕ ਕੇ UN ਦੇ ਅੱਗੇ ਖੜ੍ਹ ਕੇ ਇੱਕ ਬਹੁਤ ਹੀ ਲਾਊਡ ਅਤੇ ਬੋਲਡ ਮੈਸੇਜ ਦਿੱਤਾ ਕਿ ਇੱਥੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਨਾ ਕਿ ਸਿਰਫ ਕਿਸਾਨਾਂ ਲਈ, ਨਾ ਕਿ ਸਿਰਫ ਪੰਜਾਬੀਆਂ ਲਈ, ਸਿੱਖਾਂ ਲਈ, ਬਟ ਸਾਰੀ ਮਾਈਨੋਰਿਟੀਜ਼ ਲਈ, ਕ੍ਰਿਸਚਨਸ ਲਈ, ਮੁਸਲਿਮਸ ਲਈ, ਸਾਰੇ ਉਹਨ ਜਾਤ ਪਾਤਾਂ ਲਈ ਜਿਨ੍ਹਾਂ ਦੇ ਇਸ ਵੇਲੇ ਇੰਡੀਆ ਦੇ ਵਿੱਚ ਉਹਨਾਂ ਨੂੰ ਨਹੀਂ ਇੱਕ ਰੈਗੂਲਰ ਸਿਟੀਜ਼ਨ ਦੀ ਤਰ੍ਹਾਂ, ਇੱਕ ਆਮ ਆਦਮੀ ਦੀ ਤਰ੍ਹਾਂ ਟ੍ਰੀਟ ਕੀਤਾ ਜਾ ਰਿਹਾ, ਭਾਵੇਂ ਉਹ ਦਲਿਤ ਹੋਣ, ਭਾਵੇਂ ਹੋਰ ਮਾਈਨੋਰਿਟੀ ਵੁਮੈਨ ਹੋਣ, ਇਨ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਯੂਨੀਫਾਈਡ ਤਰੀਕੇ ਦੇ ਨਾਲ ਨਿਊਯਾਰਕ ਸਿਟੀ ਦੇ ਵਿੱਚ ਇਸ ਸੈਟਰਡੇ ਪ੍ਰੋਟੈਸਟ ਰੱਖੀ। ਇੱਕ ਵਾਰੀ ਫਿਰ ਪ੍ਰਾਈਮ ਮਿਨਿਸਟਰ ਮੋਦੀ ਦੀ ਜੋ UN ਦੇ ਵਿੱਚ ਵਿਜ਼ਿਟ ਸੀਗੀ ਉਹਦੇ ਲਈ ਤੁਸੀਂ ਕੁਛ ਵੀਡੀਓਜ਼ ਵੇਖ ਸਕਦੇ ਹੋ। ਇੱਕ ਵਾਰੀ ਫਿਰ ਤੁਸੀਂ ਵੇਖ ਸਕਦੇ ਹੋ ਕਿੰਨੀ ਗਿਣਤੀ ਦੇ ਵਿੱਚ UN ਅੱਗੇ ਇੱਕ ਹੋਰ ਪ੍ਰੋਟੈਸਟ ਪ੍ਰਾਈਮ ਮਿਨਿਸਟਰ ਮੋਦੀ ਲਈ ਰੱਖਿਆ ਗਿਆ ਕਿ ਕਿਸ ਤਰ੍ਹਾਂ ਇੰਡੀਅਨ ਸਰਕਾਰ ਆਪ ਦੇ ਸਾਰੇ ਸਿਟੀਜ਼ਨਸ ਲਈ ਇਸ ਵੇਲੇ ਨਈ ਪਾਲਿਸੀਜ਼ ਬਣਾ ਰਹੀ ਹੈ, ਨਹੀਂ ਉਹਨਾਂ ਦਾ ਖਿਆਲ ਰੱਖ ਰਹੀ, ਜਿਸ ਤਰ੍ਹਾਂ ਇੱਕ ਡੈਮੋਕਰੇਸੀ ਨੂੰ ਰੱਖਣਾ ਚਾਹੀਦਾ, ਦੁਨੀਆ ਦੀ ਸਭ ਤੋਂ ਵੱਡੀ ਡੈਮੋਕਰੇਸੀ ਦੇ ਨਾਲ ਕੁਛ ਜੁੜੀ ਹੋਈ ਐਕਸਪੈਕਟ
ਐਕਸਪੈਕਟੇਸ਼ਨਸ ਇਸ ਵੇਲੇ ਨਹੀਂ ਮੀਟ ਹੋ ਰਹੀਆਂ ਇਹ ਪ੍ਰੋਟੈਸਟਰਸ ਦਾ ਮੈਸੇਜ ਸੀਗਾ ਸੋ ਵਾਂਸ ਅਗੇਨ ਮੈਂ ਇੱਥੇ ਸਿਰਫ ਅੱਜ ਇਸ ਪ੍ਰੋਗਰਾਮ ਦੀ ਸਮਾਪਤੀ ਇਹਦੇ ਨਾਲ ਹੀ ਕਰਨਾ ਚਾਹੁੰਦੀ ਹਾਂ ਕਿ ਯੂ ਨੋ ਸਾਨੂੰ ਹਰ ਇੱਕ ਪਾਸੇ ਹਰ ਇੱਕ ਸਾਈਡ ਦੀ ਗੱਲ ਨੂੰ ਜ਼ਰੂਰ ਸੁਣਨਾ ਚਾਹੀਦਾ ਮੈਂ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਤੁਹਾਨੂੰ ਉਹ ਨਜ਼ਾਰੇ ਦਿਖਾਏ ਜੋ ਲੋਕ ਸਪੋਰਟ ਦੇ ਵਿੱਚ ਪਹੁੰਚੇ ਸੀ ਪ੍ਰਾਈਮ ਮਿਨਿਸਟਰ ਮੋਦੀ ਦੇ ਸਵਾਗਤ ਲਈ ਬਟ ਸਿਰਫ ਸਪੋਰਟ ਅਗਰ ਅਸੀਂ ਦਿਖਾਉਂਦੇ ਹਾਂ ਤਾਂ ਉਹ ਇੱਕ ਪਾਸੇ ਦੀ ਗੱਲ ਹੋ ਜਾਂਦੀ ਹੈ ਅਗਰ ਅਸੀਂ ਤੁਹਾਨੂੰ ਸਿਰਫ ਪ੍ਰੋਟੈਸਟ ਦਿਖਾਉਂਦੇ ਹਾਂ ਉਹ ਵੀ ਇੱਕ ਤਰਫੀ ਗੱਲ ਹੋ ਜਾਂਦੀ ਹੈ ਮੈਂ ਤੁਹਾਨੂੰ ਦੋਨੋਂ ਚੀਜ਼ਾਂ ਦਿਖਾਈਆਂ ਤਾਂ ਕਿ ਯੂ ਨੋ ਵਾਂਸ ਅਗੈਨ ਤਾਂ ਕਿ ਤੁਹਾਨੂੰ ਪਤਾ ਹੋਏ ਕਿ ਯੈਸ ਇਹ ਵੀ ਹੋਇਆ ਸੀ ਓਬਜੈਕਟਿਵ ਰਿਪੋਰਟਿੰਗ ਇਹੀ ਹੁੰਦੀ ਹੈ ਉਮੀਦ ਹੈ ਕਿ ਤੁਹਾਨੂੰ ਇਹ ਚੀਜ਼ ਵੇਖ ਕੇ ਥੋੜ੍ਹੀ ਜਿਹੀ ਹੋਰ ਜਾਣਕਾਰੀ ਮਿਲੀ ਹੋਣੀ ਕਿ ਕਿਸ ਤਰ੍ਹਾਂ ਟਰੂਲੀ ਦੋਨੋਂ ਸਾਈਡਾਂ ਤੋਂ ਪ੍ਰਾਈਮ ਮਿਨਿਸਟਰ ਮੋਦੀ ਨੂੰ ਇੱਥੇ ਵੈਲਕਮ ਕੀਤਾ ਗਿਆ ਮੈਂ ਇਸ ਹਫਤੇ ਇਸ ਹੀ ਟੋਪਿਕ ਇਸ ਲੈਅ 'ਤੇ ਥੋੜ੍ਹਾ ਜਿਹਾ ਫੋਕਸ ਕਰਾਂਗੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਸਾਨੂੰ ਜੁਆਇਨ ਕਰ ਰਹੇ ਖੇਤੀਬਾੜੀ ਐਗਰੀਕਲਚਰ ਅਤੇ ਇਕਨੋਮਿਕ ਪੋਲਿਸੀ ਐਕਸਪਰਟ ਦਵਿੰਦਰ ਸ਼ਰਮਾ ਜੀ ਇੰਡੀਆ ਤੋਂ ਸਾਡੇ ਨਾਲ ਜੁੜਨਗੇ ਜੋ ਕਿ ਪ੍ਰਾਈਮ ਮਿਨਿਸਟਰ ਮੋਦੀ ਦੀ ਇਸ ਵਿਜ਼ਿਟ ਨੂੰ ਲੈ ਕੇ ਅਤੇ ਹੋਰ ਕੁਝ ਬਹੁਤ ਹੀ ਇੰਪੋਰਟੈਂਟ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨਗੇ ਖਾਸ ਕਰਕੇ ਜਿੱਥੇ ਕਿਸਾਨਾਂ ਦੀ ਇਨਕਮ ਦੀ ਗੱਲ ਆਉਂਦੀ ਹੈ ਇਹ ਮੁੱਦਾ ਇਹ ਮਸਲਾ ਨਾ ਕਿ ਸਿਰਫ ਇੰਡੀਆ ਦਾ ਜਾਂ ਪੰਜਾਬ ਦਾ ਜਾਂ ਸਿੱਖਾਂ ਦਾ ਮੁੱਦਾ ਹੈਗਾ ਜਿੱਥੇ ਕਿਸਾਨਾਂ ਦੀ ਫਾਰਮਰਸ ਦੀ ਇਨਕਮ ਦੀ ਗੱਲ ਆਉਂਦੀ ਹੈ ਇਹ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਮੁੱਦਾ ਬਣਿਆ ਹੋਇਆ ਇਹਦੀ ਗੱਲ ਹੋਏਗੀ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਦਵਿੰਦਰ ਸ਼ਰਮਾ ਜੀ ਦੇ ਨਾਲ ਅਤੇ ਪਰਸੋਂ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਪ੍ਰਾਈਮ ਮਿਨਿਸਟਰ ਮੋਦੀ ਦਾ ਜੋ ਇੱਥੇ ਆਉਣ ਦਾ ਮੇਨ ਮਕਸਦ ਸੀਗਾ ਜੋ ਕੁਆਡ ਦੀ ਮੀਟਿੰਗ ਸੀਗੀ ਬਿਟਵੀਨ ਪ੍ਰੈਜ਼ੀਡੈਂਟ ਬਾਈਡਨ ਪ੍ਰਾਈਮ ਮਿਨਿਸਟਰ ਮੋਦੀ ਐਂਡ ਲੀਡਰਸ ਫਰੋਮ ਜਪਾਨ ਐਂਡ ਆਸਟ੍ਰੇਲੀਆ ਚਾਰੋਂ ਮੁਲਕਾਂ ਦੇ ਲੀਡਰਸ ਪਹਿਲੀ ਵਾਰੀ ਫੇਸ ਟੂ ਫੇਸ ਬਹਿ ਕੇ ਉਹਨਾਂ ਨੇ ਗੱਲ ਕੀਤੀ ਉਹਦੇ ਬਾਰੇ ਡੀਪ ਡਾਈਵ ਡਿਸਕਸ਼ਨ ਕਰਾਂਗੇ ਫੋਰਨ ਪੋਲਿਸੀ ਅਤੇ ਜੀਓਪੋਲੀਟਿਕਸ ਦੇ ਇੱਕ ਪ੍ਰੋਫੈਸਰ ਸਾਡੇ ਨਾਲ ਜੁੜ ਕੇ ਸਾਨੂੰ ਇਸ ਮੁੱਦੇ 'ਤੇ ਸਾਰੀ ਜਾਣਕਾਰੀ ਦੇਵਾਂਗੇ ਅਤੇ ਜ਼ਰੂਰ ਤੁਸੀਂ ਵੀ ਜੁੜਿਓ ਆਪਦੇ ਕੁਐਸਚਨਸ ਕਾਮਨਸ ਕੰਸਰਨਸ ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਜਾਂ ਕਿਸੇ ਵੀ ਪ੍ਰੋਗਰਾਮ ਨੂੰ ਲੈ ਕੇ ਤੁਸੀਂ ਹਮੇਸ਼ਾ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਇਨਫੋ ਜਸਟ ਬ੍ਰੋਡਕਾਸਟਿੰਗ .com ashmita@justbroadcasting.com ਹੁਣ ਮਿਲਦੇ ਹੋ ਇਜਾਜ਼ਤ ਸਤਿ ਸ਼੍ਰੀ ਅਕਾਲ